ਹੈਲੋ ਦੋਸਤੋ, ਅਸੀਂ ਗੱਲ ਕਰ ਰਹੇ ਹਾਂ ਪੈਰਾਮੈਡੀਕਲ ਕਾਉਂਸਲ ਵੋਕੇਸ਼ਨਲ ਟ੍ਰੇਨਿੰਗ ਮੋਹਾਲੀ, ਜੋ ਸਾਡੀ NGO ਹੈ। ਅਸੀਂ ਪਿੰਡਾਂ ਦੇ ਵਿੱਚ ਔਰ ਰੂਰਲ ਏਰੀਏ 'ਚ ਫ੍ਰੀ ਚੈੱਕਅਪ ਕੈਂਪ ਲਗਾਉਂਦੇ ਹਾਂ। ਅੱਜ ਵੀ ਇਹ ਕੈਂਪ ਮਾਨਕ ਮਾਜਰਾ ਪਿੰਡ ਵਿੱਚ ਗੁਰਦੁਆਰਾ ਵਿੱਚ ਲਾਇਆ ਗਿਆ। ਕਿਸੇ ਨੂੰ ਸਾਡੀ ਜਿਹੜੀ ਸੰਸਥਾ ਹੈ ਪੂਰੇ ਟਰਾਈ ਸਿਟੀ ਬਹੁਤ ਘੱਟ ਰੇਟਾਂ 'ਤੇ ਟੈਸਟ ਕਰਦੀ ਹੈ। ਪਲੀਜ਼ ਸਾਨੂੰ ਕਾਲ ਕਰੋ, ਸਾਡੇ ਨਾਲ ਜੁੜੋ, ਕਿਉਂਕਿ ਅਸੀਂ ਜਿਹੜੀ ਇਹ ਪਰੰਪਰਾ ਹੈ ਜਿਵੇਂ ਲੋਕ ਕਮਿਸ਼ਨ ਲੈਂਦੇ ਨੇ ਉਸ ਨੂੰ ਖਤਮ ਕਰਨਾ ਚਾਹੁੰਦੇ ਨੇ। ਇਹ ਤੁਹਾਡੇ ਸਹਿਯੋਗ ਨਾਲ ਹੀ ਖਤਮ ਕੀਤੀ ਜਾ ਸਕਦੀ ਹੈ। ਅਤੇ ਸਾਡੀ ਸੰਸਥਾ ਦੇ ਵਿੱਚ ਵੈਲ ਕੁਆਲੀਫਾਈਡ ਸਟਾਫ ਹੈਗਾ, ਔਰ ਅਸੀਂ ਇੱਕ PGI ਦੀ ਸੰਸਥਾ ਹੈ, ਉਹਦੇ ਨਾਲ ਹਰ ਸੈਚਰਡੇ ਮਿਲ ਕੇ ਫ੍ਰੀ ਔਰਲ ਕੈਂਸਰ ਟੈਸਟ ਵੀ ਕੀਤੇ ਜਾਂਦੇ ਨੇ, ਸਕਰੀਨ ਕੀਤਾ ਜਾਂਦਾ ਹੈ। ਸਕਾਟੀਡਲ ਫਾਰਮੇਸੀ ਦੇ ਨਾਲ ਮਿਲ ਕੇ ਅਸੀਂ ਲੋਕਾਂ ਨੂੰ ਬਹੁਤ ਹੀ ਘੱਟ ਰੇਟ 'ਤੇ ਦਵਾਈਆਂ ਦੇ ਰਹੇ ਹਾਂ। ਸਾਡੀਆਂ ਬ੍ਰਾਂਚਾਂ ਜੀਰਕਪੁਰ ਅਤੇ ਨੀਅਰ PGI, ਮੋਹਾਲੀ 80 ਸੈਕਟਰ 70 ਸੈਕਟਰ, ਅਤੇ ENT ਦੀ ਸੁਣਾਈ ਦੇ ਟੈਸਟ ਵੀ ਅਸੀਂ